ਚੋਰੀ ਮੇਰੇ ਘਰ ਬੜੇ ਸਟੈਂਡ ਪਏ ਮੈਂ ਤੇ ਮਾਰ ਤੇ ਮਾਰ ਨਾਲੇ ਅਸੀਂ ਚਾਰਜਰ ਬਣਾਇਆ ਹੈ ਹੱਲ ਹੈ ਚਾਰਜਰ ਉਹ ਦੋ ਪੈਰ ਵਾਲਾ ਤੇ ਤਿੰਨ ਪੈਰ ਵਾਲਾ ਤੇ ਇੱਕ ਪੈਰ ਵਾਲਾ ਆਪ ਬਣਾਇਆ ਮੈਂ ਪਤਾ ਨਹੀਂ ਕਿਹਨਾਂ ਲਗਵਾਇਆ ਮੇਰੇ ਵਿੱਚ ਕਾਫੀ ਕਰਕੇ ਆਪ ਬਣਾਇਆ 11 ਕੁਝ ਬਣੇ ਸੀ ਮੈਂ ਪਤਾ ਨਹੀਂ ਕਦੋਂ ਲਗਵਾਇਆ ਅਸੀਂ ਆਪ ਸਾਈਡ ਤੇ ਭਾਈ ਆਪ 11 ਬਣਾ ਕੇ ਨਾ ਲਗਵਾ ਕੇ 11 ਵਜੇ ਬੱਚਾ ਹੈ ਇਹ ਨਾਲ ਦਾ 11 ਕੁਝ ਬਣਾਇਆ
ਘਰ ਵੀ ਆਉਂਦਾ ਹੋ ਜਾਂਦਾ